ਚਾਵਲ ਹੋ ਗਿਆ ਠੀਕ ਹੈ। ਖਾਸ ਕਰ ਵੀਡੀਓ ਨੂੰ ਘੋਟਿਆ ਸਾਰੀ ਫੈਕਟਰੀ ਕਹਿੰਦਾ ਹੱਥਾਂ ਪੇਮੈਂਟ ਕਰਦਾ ਹੋਊਗਾ ਇਹਨੂੰ ਕਿਹਾ ਨਾ ਰੱਖ ਦੇਣਾ।
ਨਹੀਂ ਕੋਈ ਨਹੀਂ ਪਲੇਨ ਇੱਥੇ ਦੇ ਬਣਾ ਆਹੋ ਯਾਦ ਦੇਗਾ ਦੇਖ ਸਕਦਾ ਮੈਂ ਕਹਿੰਦਾ ਆਹੋ ਜਿਹੜਾ ਦੇ ਵਿੱਚ ਗਿਆ ਓਏ ਭਾਈਆ ਦੇ ਹੱਥ ਤੇ ਗਿਆ ਓਏ ਅੱਜ ਨਹੀਂ ਫੜਿਆ ਜਾਂਦਾ ਮੈਂ ਕੋਈ ਨਹੀਂ और मैं पखे तुझे देख के बंद कर दे दोनों बेगाने दोनों इंशाल्लाह
ਪਤਾ ਵਾ ਸਾਨੂੰ ਤਾਂ ਯਾਰ ਕੰਮ ਹੀ ਕਰੀ ਕੋਈ ਬੋਲ ਨਹੀਂ ਹੈ ਨਾ ਮੈਂ ਦੱਸ ਮਿੱਟੀ ਦਾ ਜੋੜ ਲੱਗ ਛੱਡੇ ਓਏ मैं उधर भी क्या है कि यार ये घुटना है ना देखा यार को आज समझ नहीं पता है करे काम का आज अगले बड़ा कहने में मजाक करना है मेरा सवाल है मेरा करना बाकी सब देख हमारे हम सफर मंदा होना ना होना जगह नहीं आया हो मार्केट हो रहे हैं खिलौता किथे ऐसा तो बाहर ना किते यार ਹੁਣ ਕਿਹੜਾ ਤੇ ਮਗਰ ਕਿਹੜੇ ਚਲੋ ਜਾ ਤੂੰ ਓਏ ਬੜਾ ਭਾਈ ਨਾਲ ਤੇ ਨਾ ਸਹੀ ਨਾ ਜਾ ਤੂੰ ਭਾਜੀ ਨਾ ਉਹ ਮੇਰੇ ਤੋਂ ਡਰਿਆ ਜਾ ਰਿਹਾ ਤੂੰ ਸਾਨੂੰ ਛੱਡ ਕੋਈ ਤੈਨੂੰ ਦੁਆ ਕਰ ਅਰੇ ਸਾਰੇ ਇਧਰ ਪੈਰਾ ਜਾਓ ਉਹ ਪਤਾ ਕਰ ਰਹੇ अभी यार कुछ
ਮੈਂ ਚੁਕਾ ਕੋ ਉਹ ਨਹੀਂ ਚੁਕਾ ਉਹ ਪਿੱਛੇ ਪੈ ਗਿਆ ਇਹ ਕੰਮ ਸਾਜੂ ਨਹੀਂ ਦੇ ਜਿਹੜਾ ਪਿੰਡਾਂ ਜਿਹੜੇ ਗੋਡਿਆਂ ਦੇ ਨਾਲ ਤੋਂ ਜਾਣ ਮੁੱਕ ਜਾਣੀ ਬੜੀ ਸ਼ੁਰੂ ਨੇ ਨਹੀਂ ਨਾ ਮੁੱਕ ਗਈ ਇਹ ਮੈਂ ਕਿਹਾ ਕਿ ਸਾਡੀ ਕਰਦੇ ਨਾਲ ਇਧਰ ਪਿੰਡਾਂ ਦੇ ਬਣ ਜਾਣ ਦੇ ਸਹੀ ਪਾਣੀ ਮਾਰ ਇਧਰ ਆ ਪਾਣੀ ਮਾਰਨ ਦੀ ਵਿਕਾਸ ਕਰਨਾ ਇਹ ਤੇ ਪੈਰ ਤੋਂ ਹੀਰਾ ਦਿੱਤੇ ਪੈਰ ਦੇ ਵਿੱਚ ਤਾਂ ਨਹੀਂ ਅਸੀਂ ਵੀ ਬੁਲਾਣਾ ਇਹ ਵੀ ਦੇ ਨਹੀਂ ਚਲੋ ਇਹ ਸਭ ਮਾਨੇ ਨਾਲ ਕੇ ਨਾਲ
ਯਾਰ ਉਹਨੇ ਨੂੰ ਕਿਦਾਂ ਮੰਨਣਾ ਪਿਆ ਤੇ ਆਏ ਛੁੱਟੀ ਆ ਇਹ ਕਮੋਨ ਇਹ ਜੀ ਵਨ ਖਾਸ ਕਰ